ਜੇ ਤੁਸੀਂ ਵੀ ਆਪਣੀ ਕਾਰ ਦੇ ਵਿੱਚ ਬ੍ਰੇਕ ਆਇਲ ਦੀ ਜਗ੍ਹਾ ਇੰਜਨ ਆਇਲ ਪਾ ਦਿੱਤਾ ਤਾਂ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖੋ। ਬ੍ਰੇਕ ਆਇਲ ਦੀ ਜਗ੍ਹਾ ਇੰਜਨ ਆਇਲ ਪਾਉਣ ਦੇ ਨਾਲ ਮਾਸਟਰ ਸਿਲੰਡਰ ਦੇ ਰਬੜ ਦੇ ਰਿੰਗ ਫੁੱਲ ਜਾਂਦੇ ਨੇ, ਜਿਹਦੇ ਕਰਕੇ ਤੁਹਾਡੀ ਕਾਰ ਦਾ ਮਾਸਟਰ ਸਿਲੰਡਰ ਫੇਲ ਹੋ ਜਾਂਦਾ। ਜੇ ਤੁਸੀਂ ਆਪਣੀ ਕਾਰ ਬ੍ਰੇਕ ਆਇਲ ਦੀ ਜਗ੍ਹਾ ਇੰਜਨ ਆਇਲ ਪਾ ਕੇ ਜ਼ਿਆਦਾ ਚਲਾ ਦਿੰਦੇ ਹੋ ਤੇ ਜ਼ਿਆਦਾ ਬ੍ਰੇਕਸ ਮਾਰਦੇ ਹੋ ਤਾਂ ਤੁਹਾਡੀ ਕਾਰ ਦੇ ਵੀਲ ਸਿਲੰਡਰਸ, ਉਹਨਾਂ ਦੇ ਬ੍ਰੇਕ ਕੈਲੀਪਰਸ ਵੀ ਖਰਾਬ ਹੋ ਸਕਦੇ ਨੇ। ਜੇ ਤੁਸੀਂ ਗਲਤੀ ਨਾਲ ਬ੍ਰੇਕ ਆਇਲ ਦੀ ਜਗ੍ਹਾ ਇੰਜਨ ਆਇਲ ਪਾ ਦਿੰਦੇ ਹੋ ਤੇ ਜੇ ਤੁਸੀਂ ਕਾਰ ਨੂੰ ਸਟਾਰਟ ਨਹੀਂ ਕੀਤਾ ਜਾਂ ਕੋਈ ਵੀ ਬ੍ਰੇਕ ਦਾ ਪੈਡਲ ਨਹੀਂ ਪੁਸ਼ ਕੀਤਾ ਤਾਂ ਤੁਸੀਂ ਉਸਨੂੰ ਕੁਝ ਵੀ ਨਾ ਕਰੋ, ਜਸਟ ਉੱਥੇ ਹੀ ਉਹਨੂੰ ਟੋ ਕਰਕੇ ਮਕੈਨਿਕ ਦੇ ਕੋਲ ਲੈ ਜਾਓ। ਜੇ ਤੁਹਾਡੇ ਕੋਲ ਕੋਈ ਵੀ ਮਕੈਨਿਕ ਨਹੀਂ ਹੈ ਤਾਂ ਤੁਸੀਂ ਬਸ ਇੰਨਾ ਦੇਖਣਾ ਹੈਗਾ ਕਿ ਜਿਹੜਾ ਤੁਸੀਂ ਇੰਜਨ ਆਇਲ ਪਾਇਆ ਬ੍ਰੇਕ ਆਇਲ ਦੀ ਜਗ੍ਹਾ, ਉਹ ਉਹਦੇ ਪਲਾਸਟਿਕ ਕੈਪ ਵਿੱਚ ਹੀ ਹੈ। ਜੇ ਸਿਰਫ ਉਹਦੇ ਪਲਾਸਟਿਕ ਕੈਪ ਦੇ ਵਿੱਚ ਹੀ ਹੈ, ਤੁਸੀਂ ਵੀ ਕਿਸੇ ਵੀ ਸਰਿੰਜ ਦੇ ਨਾਲ ਜਾਂ ਪਾਈਪ ਦੇ ਨਾਲ ਤੁਸੀਂ ਉਸ ਇੰਜਨ ਆਇਲ ਨੂੰ ਉਹਦੇ ਵਿੱਚੋਂ ਕੱਢ ਸਕਦੇ ਹੋ।